हाँ जी, गुड मॉर्निंग गाइस, वेलकम बैक टू द चैनल। की हाल चाल है सारिया दे मित्रां दे। आज व्लॉग आप काफी लेट स्टार्ट करते पे क्योंकि अपने पिंड लाइट रात दी नहीं आ रही ते पानी गुणों तुहानू पता ना गीजर चल रहा ना कुछ ना कख बंद सारा कुछ तो फिर गैस चला गया पानी गर्म करके नहा नू गए फिर तो साढ़े बारह हो गए ना जाना ना साढ़े बारह हो गए हैं तो अज आप निकल गए घरों बहर तो अज का प्लैन कोई खास नहीं रैंडम ही है एक आप फोन चाहिए जी लै रहे आप मेरे परसनल यूज वास्ते एक फोन मतलब परसनल तो आ जरा मैं 14 Pro अपना वरता है तो व्लॉग के एडिटिंग वास्ते एक दो काम होर करने वास्ते मैंने एक एंड्रॉयड फोन चाहिए जरूरी ला कि मैस बाई अल्ट्रा लिया ही पर वो चीज़ मैंने वारा नहीं खाती क्योंकि एक तो मैं डैडी पास लाया एक तो व्डा बड़ा जाना पूरे जो शायद आप फोन लाने दे अपना समान शायद आज आना 27 तरीक दुकान से फड़ा लूगा नहीं फिर फड़ लीए गड्डी पा लेवे तो मैंने भुलेखा लगा क्योंकि अपना तुम दसा भी यार बड़े दिन हो गए मैंने डिस्पैच का मैसेज आया भी की पता नहीं हो गया पर अजे तक मैंने मिले नहीं डिलीवरी यार क्योंकि यार आह काम करना बाबा औखा मीटर मूटर सारे बढ़ने बढ़ने बंद हो अपने तो मैंने लगा कि अपनी डिलीवरी आन डी है पर नहीं तो मैं गल कर फोन की तो फोन एक वन प्लस की मेरी एक वीर गल हुई पर जाना हम काफ़ी दूर पैना और फेसबुक पर गल हुई होगा मोगे का तो स्पैशल मोगे जाना पैना फोन लैन वेखते हैं जे सू इतना लोकल कोई फोन लाभ गया ठीक है नहीं तो फिर आपको जाना पैना वा वेखते हैं फिलहाल अं मैं तो राहुल घरों रेडी होकर निकल आया पहले शनि मिलते हैं जे तो फ्री हो फिर आप सारे कट्ठे जावे नहीं तो फिर मैं तो उन्होंने एग्जाम ही अच्छे कॉलेज ही सवेर दे आए तुम्हें पता पढ़ने वाले बच्चे हैं तो आप चल वेले इसे काम से हुए हम ब्लॉगिंग ब्लॉगिंग से जो एक वीर ने कमेंट किया मैं चेता आ गया अच्छे ब्लॉगिंग वाले सिस्टम तो एक वीर ने कमेंट किया भरा कल वो काम करते हैं वीर जी होर अपना काम खेतीबाड़ी का जी आप खेतीबाड़ी भी करी दी अपना कणक उनकी बीजी सारा को के डाने ते शॉप भी हैगी पिंड अपनी काम कला अपना व्लॉगिंग दा ही नहीं काम अपना होर भी चलो मार दे कृपा ना वधिया सर्कल चले ते आयो फिर चलदे आ ते देखदे की बंदा अज दे व्लॉग च अच्छा करदे पाणा लाग गए जी इत्थे खलोयो फिर किथे आए नवे पिंड लाग गए जी इत्थे खलोयो फिर पुछ लंग जाना जे चलिए मुगे नु ओ गल नहीं सुनी ना पुछ ले फिर एवें जानदा सारा पुछ ले फिरंदे हम ज्यादा मुल्ला काते पुछ उनां नु हेलो चलो कोई नी वेखदे आप की बंदा सनी हुण आउंदे कि नहीं आउंदे फिर आप दोवें वेखने की बंदा करदे पणा दा आप सोचदे आ ते कि मोके जाणा जां लोकल फोन लब्भणा की करदे आ हाँ जी चल पे आपा भिखी पिंड तो मोगे नू यार धुंद जी मैंने लै गई धुंद जी पगा फिर पैनी शुरू हो गई मैंने तो पंगा पऊगा क्योंकि अं ना एक दो फोन इतने भी वेख रहे हैं मैं तो राहुल इसे भिखी पिंड खड़े 15-20 मिनट हो गए सानू अमृतसर जो चीज़ तो फोन पाना पहले आई तो उन्होंने गलबात की मैं तो 2-3 फोन उन्हें भी पाए पर मतलब कि लैना पा वन प्लस ही आगे मैं सैमसंग वरते सैमसंग का मैंने राहुल पुछो सू मासा ही सवाल नहीं है चलाउन का डिस्प्ले डिस्प्ले सोनी परफॉर्मेंस बिल्कुल नहीं हैगी वन प्लस फोन मैं 4-5 साल 3 साल पहला वरत्या ही वन प्लस 8 तो वो चीज़ बहुत घंट 18,000 का मैं अमृतसर मिल दिया वन प्लस नॉट जी टू पता नहीं कहड़ा ही तो 25,000 चो वीर गल हुई अपनी फर्क सिर्फ 5-7 हज़ार का ही तो पर कि फोन टोटली डिफरेंट ही कितने सी टू तो कितने वन प्लस 8 Pro तो नाल एक गड्डी 10 रुपये अपन फॉर्चूनर की इधर मोगे वाली साइड दी आ वीर भी फोन लाया पर उन्हें फोन चुकया नहीं साडा अजे शायद आप एक रूट चाहे दोवें काम कर रही है गड्डी वे आवे जो आप चंकी लगी कोड़ी सिंह ना कोड़ी सिंह लगी गड्डी जो लंघना आप उधर दी पहला आप फोन लै आने तो फिर आप गड्डी वाला काम भी शायद जे अज बाबे की कृपा ना गड्डी आप वेली वधिया मिल गई तो मतलब कि गड्डी आप वेखते पे हाँ जे पर अपना जो लैन का प्लैन है वो नैक्सट मंथ है मतलब न्यू ईयर से लैनी आप आ साल च नहीं लैनी मतलब साल रह भी कि गया है 2-3 दिन सारे रह गए तो जनवरी आप लोहड़ी तो बाद गड्डी बाय करनी है पूरा अपना प्लैन सब कुछ डाने जी तो जिन्ना भी आप डाउन पेमेंट करनी सारा कुछ अपना रेडी बाबे की कृपा ना बस आप थोड़े चेर जन सरप्राइज देने तो सनी तो राहुल सलाह तो मैंने है दें मैं स्कॉर्पियो की तो मेरा सिर्फ हैगा वा इरादा फॉर्चूनर का पंगा लैन का अपने डैडी ने भी गल की मैं डैडी भी कहें भी पुत स्कॉर्पियो गड्डी आप लैनी स्कॉर्पियो गड्डी लैनी स्कॉर्पियो स्कॉर्पियो सनी गड्डी है चला रही गड्डी बहुत बेस्ट एवरेज बहुत वधिया क्यों राहुल एवरेज बढ़िया
ਤੇ ਫੋਰਚੂਨਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਜਿੱਦਾਂ ਲੋਕਲ ਡੇਲੀ ਯੂਜ਼ ਕਰਨੀ ਆ ਤੇ ਐਵਰੇਜ ਦੇ ਨਾਲ ਘੱਟ ਹੀ ਆ ਵੈਸੇ ਕਰੂਜ਼ ਵੀ ਆਪਣੇ ਕੋਲ ਜਾਣੀ ਆ ਇਹਨੂੰ ਆਪਾਂ ਸੇਲ ਨਹੀਂ ਕਰਨਾ ਇਹ ਆਪਣੇ ਕੋਲ ਹੀ ਰਹੂਗੀ ਜਿੰਨਾ ਚਿਰ ਐਵਰੇਜ ਇਹਦੀ ਫੋਰਚੂਨਰ ਜਿੰਨੀ ਆ ਦਸ ਦੀ ਐਵਰੇਜ ਜਿਹੜੇ ਮੈਨੂੰ ਸਭ ਤੋਂ ਜ਼ਿਆਦਾ ਕਮੈਂਟ ਆਉਂਦੇ ਨਾ ਵੀ ਐਵਰੇਜ ਕਿੰਨੀ ਭਾਅ ਜੀ ਕਰੂਜ਼ ਦੀ ਐਵਰੇਜ ਕਿੰਨੀ ਆ ਵੀਰ ਜੀ ਦਸ ਤੋਂ ਬਾਰਾਂ ਦੀ ਐਵਰੇਜ ਦੇ ਰਹੀ ਹੈ ਮੇਰੀ ਕਰੂਜ਼ ਹਾਈਵੇ 'ਤੇ ਜਾਂ ਲੋਕਲ ਜਿੱਦਾਂ ਮਰਜ਼ੀ ਚਲਾਓ ਇਹਨੂੰ ਇਹਦੀ ਐਵਰੇਜ ਆਉਂਦੀ ਰਹਿੰਦੀ ਵਾਧੀ ਘੱਟ ਦਿੰਦੀ ਹੈ ਬਿਲਕੁਲ ਹੀ ਭਾਵੇਂ ਏ ਸੀ ਲਾਓ ਭਾਵੇਂ ਭਜਾਓ ਭਾਵੇਂ ਘੱਟ ਭਜਾਓ ਭਾਵੇਂ ਤੇਜ਼ ਭਜਾਓ ਐਵਰੇਜ ਦੀ ਸਟਿੱਲ ਦਸ ਬਾਰਾਂ ਦੇਣੀ ਇਹਨੇ ਅਤੇ ਬਾਕੀ ਆਪਾਂ ਕਰਦੇ ਗੱਲਬਾਤ ਜਾ ਕੇ ਵੀਰ ਹੈਲੋ ਭੈਣ ਚੋਦ ਉਹਨੇ ਕੰਮ ਬੰਦ ਚੱਲਿਆ ਕੁੱਤਾ ਲੱਗਾ ਹੈ ਓ ਚੈਂਬਰ ਕਿਹੜਾ ਭਲਾ ਆ ਹੁਣ ਇਹ ਕੁੜੀ ਹੈ ਵੀ ਗਾਂ ਘੱਟ ਘੱਟ 100 ਦੇ ਗੱਡੀ ਤੇ ਇੱਕਦਮ ਬ੍ਰੇਕ ਲੱਗੀ ਏ ਉਹ ਲਾਉਣਾ ਵਾ ਆ ਬਹੁਤ ਜ਼ਿਆਦਾ ਗੰਦ ਯਾਰ ਗਾਵਾਂ ਦਾ ਮੇਰਾ ਦਿਲ ਅਜੇ ਤੱਕ ਤੇ ਰਾਹੂ ਦਾ ਇੱਕਦਮ ਤਰੋ ਨਿਕਲ ਕੇ ਸਾਡੇ ਕਿਉਂਕਿ ਇੱਕਦਮ ਹੀ ਗਾਂ ਸਾਲੀ ਅੱਗੇ ਆ ਗਈ ਕੁੱਤੇ ਨੇ ਭੇਹੀ ਮਗਰ ਲੱਗਾ ਕਿਉਂਕਿ ਇਤਨਾ ਜਦੋਂ ਕੰਮ ਬੰਜ ਗੱਡੀ ਚਾਹੇ ਤਾਂ ਬਾਜ ਨਾ ਡਰ ਬੜਾ ਲੱਗਦਾ ਯਾਰ ਗੱਡੀ ਚਲਾਉਣ ਲੱਗਿਆ ਗੱਡੀ ਵੀ ਆਪਣੀ 100 ਦੇ ਲੱਗੇ ਜੀ 80-100 ਦੇ ਗੱਡੀ ਸੀ ਤੋ ਵੀਰ ਨਾਲ ਦੀ ਗੱਲ ਹੋ ਗਈ ਆ ਗੱਡੀ ਵਾਲਿਆਂ ਨਾਲ ਕਹਿੰਦਾ ਆਜੋ ਕੋਟੀ ਸਿਖਾਈ ਆ ਸ਼ਾਇਦ ਉਹਦੇ ਲਾਗੇ ਬੰਨੇ ਪਤਾ ਨਹੀਂ ਕਿਹਦੀ ਕਾਰ ਬਾਜ਼ਾਰ ਕੇ ਪਤਾ ਨਹੀਂ ਕੀ ਆ ਚਲੋ ਜੋ ਵੇਗਾ ਆਪਾਂ ਗੱਡੀ ਕਰ ਆ ਤੇ ਆਪਾਂ ਗੱਡੀ ਵੇਖਦੇ ਜਾ ਕੇ ਨਾਲ ਤੁਹਾਨੂੰ ਦਿਖਾਉਂਦੇ ਆ 13-14 ਪਤਾ ਨਹੀਂ ਕਿੰਨਾ ਮਿੰਟ ਜਾ ਕੇ ਸਾਰਾ ਕੁਝ ਡਿਟੇਲ ਨਾਲ ਦੇਖਦੇ ਆ ਫਿਲਹਾਲ ਆਪਾਂ ਨੂੰ ਬਿਲਕੁਲ ਗੱਡੀ ਮੈਂ ਤਾਂ ਹੌਲੀ ਹੌਲੀ ਕਰ ਰਿਹਾ ਕਿਉਂਕਿ ਇੱਕਦਮ ਅੱਗੇ ਬਹੁਤ ਰੋਹ ਨਿਕਲੇ ਮੇਰੇ ਤੇ ਰੋਡ ਤੋਂ ਬਿਲਕੁਲ ਧਿਆਨ ਨਾਲ ਗੱਡੀ ਮੇਰੇ ਵੀ ਡਰਾਈਵ ਕਰੋ ਕਰੋ ਜਿੰਨੇ ਵੀ ਚਾਹੁੰਦੇ ਕਿਉਂਕਿ ਇਹ ਗਾਵਾਂ ਗਾਵਾਂ ਦਾ ਬਹੁਤ ਪੰਗਾ ਜੇ ਇੱਕਦਮ ਹੀ ਅੱਗੇ ਆ ਜਾਂਦੀਆਂ ਉਹ ਮਗਰ ਕੁੱਤਾ ਲੱਗਾ ਤੇ ਕੁੱਤੇ ਨੇ ਇੱਕਦਮ ਗਾਂ ਅੱਗੇ ਆ ਗਈ ਤੇ ਉਹ ਸਾਰੀ ਗੱਡੀ 'ਚ ਵੱਜ ਲਈ ਚਲੋ ਮਹਾਰਾਜ ਕਿਰਪਾ ਕਰੇ ਬਚਾਈ ਰੱਖੇ ਸੜਕਾਂ ਨੇ ਤੁਹਾਨੂੰ ਪਤਾ ਰਹਿੰਦੇ ਆਪਾਂ 24 ਘੰਟੇ ਚੱਲਦੇ ਫਿਰਦੇ ਮਹਾਰਾਜ ਕਿਰਪਾ ਰੱਖੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖੇ ਆ ਸਾਡੇ ਸਾਰਿਆਂ ਵੀਰ ਤੇ ਜਿੰਨੇ ਵੀ ਇੱਦਾਂ ਗੱਡੀ ਡਰਾਈਵ ਡਰੂ ਕਰਦੇ ਆ ਸਨੀ ਹੋਣੀ ਦਾ ਤੇ ਅੱਜ ਘਰੇ ਬਿਜ਼ੀ ਆ ਸਾਰੇ ਜਾਣੇ ਚਲੋ ਅੱਜ ਫਿਰ ਮੈਂ ਤੇ ਰਾਹੁਲ ਹੀ ਹਾਂ ਜੀ ਕੋਈ ਬੰਦਾ ਨਹੀਂ ਹਟਣਾ ਤੇ ਮੇਰੇ ਦੋ ਚਾਰ ਚਲੋ ਫੋਨ ਹੀ ਲਾਉਣਾ ਹੈ ਚਲੋ ਮਾਂ ਚੱਲ ਨਾਲ ਗੱਲਾਂ ਬਾਤਾਂ ਮਾਰੇ ਤੁਰੇ ਜਾਂਦੇ ਗੁੱਲੀ ਨੂੰ ਪੁੱਛਿਆ ਗੁੱਲੀ ਕਹਿੰਦਾ ਮੈਂ ਬਿਜ਼ੀ ਹਾਂ ਗੁੱਲੀ ਨਵਾਂ ਘਰ ਪਾ ਰਿਹਾ ਸੱਚ ਤਾਂ ਕਰਕੇ ਬਿਜ਼ੀ ਆ ਉਹ ਚਲੋ ਓਏ ਚੱਲ ਪਏ ਅਸੀਂ ਤੇ ਵੱਧ ਤੋਂ ਵੱਧ ਸਾਨੂੰ ਰਾਹੁਲ ਘੰਟਾ ਲੱਗਣਾ ਪੁਰਾਣਾ ਆਰ ਐਸ ਸੀ 2 ਆ ਇਹ ਵੀ ਰੈਡੀ ਹੋ ਗਿਆ ਆਪਣਾ ਕੱਲ੍ਹ ਮੈਂ ਕੀਤਾ ਰਾ ਪਾਣਾ ਤੁਹਾਨੂੰ ਸਾਰੀ ਬਸ ਲੋਕ ਲੱਗਾ ਸਨੀ ਦਾ ਐਪਲ ਆਈ ਡੀ ਲੱਗੀ ਇਹਨੂੰ ਇਹ ਆਪਾਂ ਐਪਲ ਆਈ ਡੀ ਲਾ ਗਏ ਤੇ ਫਿਰ ਮੈਂ ਯੂਜ਼ ਕਰੂੰ 2-4 ਦਿਨ ਜਾਂ ਵੇਖਦਾ ਵੈਸੇ ਤਾਂ ਮੈਂ ਵਨ ਪਲੱਸ ਲਿਆਉਣ ਲੱਗਾ ਹੁਣ ਲੋੜ ਪੈਣੀ ਨਹੀਂ ਇਹਦੀ ਚਲੋ ਕਰਦੇ ਆਪਾਂ ਗੱਲਬਾਤ ਤੁਰੇ ਜਾਂਦੇ ਆ ਜਾਓ ਅੱਜ ਦਾ ਵਲੌਗ ਕਰੋ ਇੰਜੋਏ ਹਟਣਾ ਤੁਸੀਂ ਵੀ ਲੈਟਸ ਗੋ ਇੱਧਰ ਵੇਖੋ ਤੁਸੀਂ ਦਰਿਆ ਵਾਲੇ ਸਾਈਡ ਆ ਗਏ ਨਾ ਆਪਾਂ ਵੇਖੋ ਨੀਰੀ ਧੁੰਦ ਦੀ ਧੁੰਦ ਚੈੱਕ ਕਰੋ ਕਿੰਨੀ ਜ਼ਿਆਦੀ ਹੈ ਇੱਧਰ ਵੇਖੋ ਦੇਖਦੇ ਕੋਣੀ ਬਿਲਕੁਲ ਹੀ ਕਿਉਂਕਿ ਦਰਿਆਈ ਏਰੀਆ ਇੱਥੇ ਬਹੁਤ ਜ਼ਿਆਦਾ ਜੀ ਧੁੰਦ ਪੈਂਦੀ ਤੁਹਾਨੂੰ ਪਤਾ ਪਾਣੀ ਵਾਲਾ ਸਰਕਲ ਜਿਹਾ ਇੱਥੇ ਪੈਲੀਆਂ ਵੀ ਉਹ ਜਿਹੀਆਂ ਜ਼ਮੀਨਾਂ ਵੀ ਤਾਂ ਕਰਕੇ ਤੇ ਹਰੀ ਕਾਲਾ ਪੋਲ ਆਪਾਂ ਕ੍ਰੋਸ ਕਰ ਲਿਆ ਬਸ ਮੋਗਾ ਥੋੜੀ ਦੂਰ ਰਹਿ ਗਿਆ ਮੱਝਾਂ ਜਾਂ ਇੱਥੇ ਜਾਣਾ ਪੈਲੀਆਂ ਉਤਰੇ ਰੱਖੀਆਂ ਨਾ ਜੋ ਪਾਣੀ ਆ ਜਾਂਦਾ ਬਸ ਰੁੜ ਜਾਂਦੀ ਉਤਰਾ ਕਣਕ ਕਣਕ ਬੀਜਦੇ ਹੋਏ ਸਾਨੂੰ ਚਲੋ ਪਤਾ ਨਹੀਂ ਜਿਹੜੇ ਕੋਈ ਜਿਹੜੇ ਵੀਰ ਇੱਥੇ ਹੋਣਗੇ ਜਾਂ ਉਹਨਾਂ ਨੂੰ ਪਤਾ ਨਾ ਕੀ ਸੀਨ ਕਿਤਰਾ ਪੈਲੀ ਪੁਲੀ ਬੀਜਦੇ ਆਪਾਂ ਜੋ ਸੁਣੀਆਂ ਗੱਲਾਂ ਉਹ ਯਕੀਨ ਕਰ ਲਈਦਾ ਇੱਕ ਫੇਵਰੇਟ ਸ਼ੌਪ ਆਪਣੀ ਆ ਰਹੀ ਆ ਹਰੀ ਕੇ ਤਾਂ ਲੱਗ ਗਿਆ ਨਾ ਪਤਾ ਕਿਹੜੀ ਪਕੌੜਿਆਂ ਵਾਲੀ ਯੈਸ ਕਰਾਉਂਦੇ ਅੱਜ ਕਿਉਂ ਰਾਹੁਲ ਖਾਈਏ ਪਕੌੜੇ ਥੋੜ੍ਹੇ ਜਿਹੇ ਪਾਈਆ ਕੁ ਲੈਂਦੇ ਹਾਂ ਬੜੇ ਆਹੋ ਆ ਚਲੋ ਅਸੀਂ ਮਿਲਦੇ ਜਾ ਕੇ ਦੁਕਾਨਾਂ ਵਾਹਵਾ ਖੁੱਲ ਗਈਆਂ ਤੇ ਪਕੌੜਿਆਂ ਦਾ ਕੋਈ ਬਾਹਰ ਲੱਗਣ ਡਿਆ ਸਾਹ ਕਿਤੋਂ ਖਾਣੇ ਹੋਣਾ ਹੈ ਬ੍ਰੈਡ ਹੀ ਕਰਾਉਣ ਲੱਗੇ ਦੋ ਆਪਾਂ ਹੋਰ ਕਿਹੜੇ ਕਿਹੜੇ ਪਕੌੜੇ ਆ ਪਨੀਰ ਵਾਲੇ ਗੋਭੀ ਵਾਲੇ ਆਲੂ ਪਿਆਜ਼ ਪਾਲਕ ਦੇ ਮਿਰਚ ਵਾਲੇ ਸਾਰੇ ਆ ਪਨੀਰ ਵਾਲੇ ਕਿੱਦਾਂ ਹੈ 100 ਰੁਪਏ ਪਾਈ ਕਰ ਦੋ ਪਾਈਆ ਉਹ ਵੀ ਦੱਸੋ ਪਾਈਆ ਪਨੀਰ ਵਾਲੇ ਪਾਈਆ ਪਨੀਰ ਵਾਲੇ ਬਾਦਸ਼ਾਹ ਨਾਲ ਮਸਾਲੀ ਤਰਾ ਇੱਕ ਚਾਹ ਬਣਾਈ ਆ ਜਿਹੜਾ ਰਾਹੁਲ ਨਜ਼ਾਰਾ ਨਾ ਨਾਲ ਚਾਹ ਨਾਲ ਪਕੌੜੇ ਨਾਲ ਸਫਰ ਨਾਲ ਡਰਾਈਵ ਤੇ ਧੁੱਪ ਤਾਂ ਮਾੜੀ ਮਾੜੀ ਲੱਗੀ ਹੋਵੇ ਵੈਸੇ ਧੁੰਦ ਚਾਹੀਦੀ ਆ ਬੈਸਟ ਕੰਬੀਨੇਸ਼ਨ ਬੈਸਟ ਬਹੁਤ ਨਜ਼ਾਰਾ ਆਉਂਦਾ ਆ ਚੀਜ਼ਾਂ ਇਤਨਾ ਖਾਣ ਦਾ ਨਾ ਤਾਂ ਡਰਾਈਵ ਕਰਦੇ ਕਰਦੇ ਨਾਲ ਰਾਹੁਲ ਭਾ ਦੇਣ ਜਾ ਗੇੜਾ ਪੂਰਾ ਪਕੌੜਿਆਂ ਨੂੰ ਕਰਦੇ ਫਿਨਿਸ਼ ਹੁਣ ਮਿੰਟੋ ਮਿੰਟਾ ਹਰੀ ਜੀ ਤੁਹਾਨੂੰ ਕਿੱਧਰ ਨੂੰ ਆਓ ਨਾ ਪਕੌੜੇ ਪਨੀਰ ਵਾਲੇ ਜਾਂ ਗੋਭੀ ਵਾਲੇ ਜ਼ਰੂਰ ਟੈਸਟ ਕਰੋ ਨਾਲ ਬ੍ਰੈਡ ਦੇ ਅਸੀਂ ਜੇ ਬ੍ਰੈਡ ਨਹੀਂ ਲਾਇਆ ਉਹਨੂੰ ਘਰੇ ਰੋਟੀ ਆ ਗਏ ਆ ਗੋਭੀ ਵਾਲੇ ਪਕੌੜੇ ਬਹੁਤ ਹਨ ਬੈਸਟ ਕੰਬੀਨੇਸ਼ਨ ਬੈਸਟ ਨਜ਼ਾਰਾ ਹਾਂਜੀ ਤੇ ਮੋਗੇ ਆਪਾਂ ਆ ਚੁੱਕੇ ਆ ਜੀ ਫੋਨ ਆਪਾਂ ਬਾਏ ਕਰ ਲਿਆ ਸਾਰਾ ਕੁਝ ਡਨ ਹੋ ਗਿਆ ਜਿੰਨੇ ਦੀ ਆਪਾਂ ਗੱਲ ਕੀਤੀ ਸੀ ਭਰਾ ਨਾ ਆ ਰਾਹੁਲ ਫੋਨ ਵਿਖਾ ਰਾਹੁਲ ਮੜਾ ਮੋਬਾਈਲ ਸਿੱਧਾ ਕਰਕੇ ਆ ਜੇ ਜੀ 1+8 ਤੇ ਪ੍ਰੋ ਬੈਕ ਕਰ ਫੋਨ ਆ ਗਿਆ ਇਸ ਵੇਲੇ ਸਾਰੇ ਜਣੇ ਮੈਨੂੰ ਸਨੈਪਚੈਟ ਤੇ ਐਡ ਕਰ ਲਓ ਕਿਉਂਕਿ ਸਨੈਪਚੈਟ ਤੇ ਬਹੁਤ ਰੌਣਕਾਂ ਲਾਈ ਦੀਆਂ ਵਧੀਆ ਵਧੀਆ ਸਟੋਰੀਆਂ ਸਨੈਪਚੈਟ ਦੇ ਜਿਹੜਾ ਡਾਟਾ ਪਾਉਂਦੇ ਨਾ ਪਰਸਨਲ ਡਾਟਾ ਸਾਰਾ ਜਿਹੜਾ
ਜਿਹੜਾ ਆਪਾਂ ਵਲੌਗ 'ਚ ਜਾਂ ਇੰਸਟਾਗ੍ਰਾਮ 'ਤੇ ਨਹੀਂ ਨਾ ਸ਼ੋਅ ਕਰ ਸਕਦੇ ਉਹ ਆਪਾਂ ਸਿਰਫ ਸਨੈਪਚੈਟ 'ਤੇ ਪ੍ਰਾਈਵੇਸੀ 'ਚ ਪਾਈਦਾ ਅਤੇ ਜ਼ਰੂਰ ਸਨੈਪਚੈਟ 'ਤੇ ਮੈਨੂੰ ਐਡ ਕਰੋ ਜੱਜ ਸੰਧੂ 4 JAJ Sandhu 4 ਜ਼ਰੂਰ ਮੈਨੂੰ ਐਡ ਕਰਿਓ ਸਨੈਪਚੈਟ 'ਤੇ ਵੀ ਅਤੇ ਜਿੰਨੇ ਸਟ੍ਰੀਕ ਬਣਾਉਣੀ ਉਹ ਬਿਨਾਂ ਸਟ੍ਰੀਕ ਵੀ ਬਣਾ ਸਕਦਾ ਵਾ ਬਾਕੀ ਐਡ ਕਰਨ ਤੋਂ ਪਹਿਲਾਂ ਹਾਂਜੀ ਅਤੇ ਮੈਂ ਜਿਹੜੀ ਮੇਨ ਗੱਲ ਕਰ ਲੱਗਾ ਵੀ ਅੱਗੇ ਵੇਖ ਰਿਹਾ ਰਾਹੁਲ ਦੀ ਗੱਡੀ ਲੈਣ ਆਇਆ ਉਦੋਂ ਮੈਂ ਇਹ ਗੱਲ ਕਹੀ ਸੀ ਜਿਹੜੇ ਮਾਲਵੇ ਦੇ ਬੰਦੇ ਥੋੜ੍ਹੇ ਖੁਸ਼ਕ ਦਿਲ ਦੇ ਆ ਪਤਾ ਨਹੀਂ ਮੋਗੇ ਏਰੀਏ ਦੇ ਸਪੈਸ਼ਲੀ ਮੋਗੇ ਏਰੀਏ ਦੇ ਬੰਦੇ ਆ ਅਤੇ ਉਦੋਂ ਅਸੀਂ ਗੱਡੀ ਲੈਣ ਆਇਆ ਉਦੋਂ ਮੈਂ ਗੱਲ ਕਹੀ ਸੀ ਉਦੋਂ ਮੈਨੂੰ ਬੜੇ ਕਮੈਂਟ ਆਏ ਵੀ ਭਰਾ ਤੁਸੀਂ ਫਿਰ ਬੰਦੇ 'ਚ ਵਧੀਆ ਨਹੀਂ ਕਈ ਡਰਾਈਵਰ ਹੀ ਹੁੰਦੇ ਫੁੱਦੂ ਗੁੜੀ ਜਾਵੇ ਨਾ ਕੋਈ ਡਿੱਪਰ ਦੇਣਗੇ ਨਾ ਕੋਈ ਸੜਕ ਦੇ ਵਿੱਚ ਗੱਡੀ ਡੱਕ ਲੈਣਗੇ ਗਾਲਾਂ ਸੁਣਦੇ ਫਿਰ ਮੈਂ ਤੋਂ ਅਤੇ ਮੋਗੇ ਏਰੀਏ ਦੇ ਖਾਸ ਕਰਕੇ ਉਦੋਂ ਅਸੀਂ ਗੱਡੀ ਲੈਣ ਆਇਆ ਅਤੇ ਉਹ ਭਰਾ ਨੇ ਸਾਨੂੰ ਕਮਾਉਣਾ ਪਿਆਉਣਾ ਤਾਂ ਕਹੀ ਚਲੋ ਰੁਪਈਆ ਸਾਨੂੰ ਕੋਈ ਰੈਸ ਕੱਖ ਲੈਸ ਨਹੀਂ ਕੀਤਾ ਮਤਲਬ ਪੂਰੇ ਚੀਪੜ ਪਾਉਣਾ ਕੀਤਾ ਉਹਨੇ ਮਾਲਵੇ ਦਾ ਬੰਦਾ ਸੀ ਮੋਗੇ ਏਰੀਏ ਦਾ ਜੋ ਵੀ ਕੋਈ ਚਲੋ ਖੈਰ ਸੋਕਿਆ ਉਹਦੀ ਆਪਾਂ ਨੂੰ ਕੋਈ ਹੈ ਨਹੀਂ ਕਾਜ਼ ਏਡਾ ਅਤੇ ਹੁਣ ਆਪਾਂ ਆਏ ਹਾਂ ਜੀ ਤੁਹਾਨੂੰ ਦੱਸਿਆ ਸਵੇਰ ਦਾ ਆਪਾਂ ਫੋਨ ਲੈਣ ਆਇਆ ਮੈਂ ਇੱਧਰ ਮੋਗੇ ਦਾ ਤੁਹਾਨੂੰ ਸਵੇਰ ਦੱਸਿਆ ਮੈਂ ਵੀ ਕੱਲ੍ਹ ਫੇਸਬੁੱਕ 'ਤੇ ਗੱਲ ਕੀਤੀ ਸੀ ਚਲੋ ਜਿੰਨੇ ਦੀ ਗੱਲ ਕੀਤੀ ਸੀ ਪੂਰੀ ਮੈਂ ਉਹ ਚੱਕਰ ਨਹੀਂ ਕੋਈ ਆਉਂਦਾ ਮੈਂ ਅਤੇ ਇੱਕ ਸਿਰਫ ਉਹ ਭਰਾ ਨੂੰ ਮੈਂ ਕਿਹਾ ਮਾਂ ਭਰਾ ਜਿਹੜੇ ਦੂਰੋਂ ਆਏ ਆ ਮਾਝੇ ਤੋਂ ਹੀ ਆਏ ਆ ਚਲੋ ਕਿੰਨਾ ਮਾਨਤਾ ਕਿਸੇ ਦਾ ਕਰਦੇ ਉਹ ਭਰਾ ਨੇ ਇੱਕ 500 ਰੁਪਈਆ ਤੱਕ ਲੈਸ ਕੀਤਾ ਸਾਨੂੰ ਕਹਿੰਦਾ ਵੀਰ ਮੈਂ 1 ਰੁਪਈਆ ਲੈਸ ਨਹੀਂ ਕਰਨਾ ਤੁਸੀਂ ਭਾਵੇਂ ਮਾਲਵੇ ਤੋਂ ਮੱਝ ਦਾ ਜਿੱਦਾਂ ਮਰਜ਼ੀ ਆਏ ਜੇ ਅਤੇ ਮੈਂ ਚਲੋ ਅਸੀਂ ਚੀਜ਼ਾਂ ਕਈ ਵੇਚੀਦੇ ਹਾਂ ਜਦੋਂ ਕੋਈ ਲੈਣ ਆਉਂਦਾ ਅਸੀਂ 2-2 ਹਜ਼ਾਰ 3-3 ਹਜ਼ਾਰ ਰੁਪਈਆ ਜਿੰਨਾ ਕੋਈ ਆਖੇ ਭਰਾ ਚਲੋ ਕੋਈ ਨਹੀਂ ਛੱਡੋ ਖੜਾ ਲੈਸ ਕਰ ਦਈਦਾ ਅਤੇ ਕਈ ਬੰਦੇ ਯਾਰ ਬੋਲੇ ਜ਼ਿਆਦਾ ਖੁਸ਼ਕ ਹੁੰਦੇ ਆ ਵੀ 500 ਰੁਪਈਆ ਤੱਕ ਲੈਸ ਅਸੀਂ ਨਹੀਂ ਆਖੇ ਭਰਾ ਲੈਸ ਕਰ ਅਸੀਂ ਪੂਰੇ ਪੈਸੇ ਦੇ ਗਏ ਭਾਵੇਂ ਸਾਡਾ ਵਲੌਗ 20 ਰੁਪਏ ਹੀ ਲਵੇ ਬਾਅਦ 'ਚ ਅਸੀਂ ਪੂਰੇ ਪੈਸੇ ਦੇ ਗਏ ਪਰ ਇੱਕ ਉਤਰਾ ਭਰਾ ਹੁੰਦਾ ਤਾਂ ਮਾਂ ਜੇ ਕੋਈ ਮਾਨਦਾਰ ਕਰਦਾ ਭਰਾ ਕਰਦੇ ਵੀ ਚਲੋ ਕੀ ਕਰਦਾ ਉਹਨੇ 1 ਰੁਪਈਆ ਨਹੀਂ ਕੀਤਾ ਜਿੰਨੇ ਮੰਗੇ ਉਹਨੇ ਜਿੰਨੇ ਆਉਂਦਾ ਮੈਂ ਮੰਗੇ ਉਹਨੇ ਪੈਸੇ ਲੈਣੇ ਮਾਲ ਲੈ ਭਰਾ ਉਹਨੇ ਲੈ ਲਾ ਯਾਰ ਫਿਰ ਕਿਹੜੀ ਗੱਲ ਆ ਮਾਂ ਕਿਤੇ ਮੱਝ ਆਈ ਤਾਂ ਤੁਹਾਨੂੰ ਉੱਥੋਂ ਚੀਜ਼ ਕੋਈ ਬਾਏ ਕਰਕੇ ਫਾਈਨ ਤੁਹਾਨੂੰ ਫਿਰ ਦੱਸਾਂਗੇ ਆਪਾਂ ਤੁਹਾਨੂੰ ਸਾਰਿਆਂ ਪਤਾ ਕਿੰਨੇ ਕਿੰਨੇ ਪੈਸੇ ਲੈਸ ਕਰਦੇ ਯਾਰ ਜਾਂ 2 ਹਜ਼ਾਰ ਛੱਡ ਦੇ ਯਾਰ ਛੱਡੋ ਕੋਈ ਚੱਕਰ ਨਹੀਂ ਭਰਾ ਖੁਸ਼ ਰਹਿ ਨਜ਼ਾਰੇ ਲਓ ਚਲੋ ਕੋਈ ਨਹੀਂ ਜਿੱਦਾਂ ਵੀ ਆ ਫੋਨ ਆਪਾਂ ਨੂੰ ਵਧੀਆ ਸਾਫ਼ ਮਿਲ ਗਿਆ ਇਹ ਗੱਲੋਂ ਚਲੋ ਕੋਈ ਨਹੀਂ ਜਿਸ ਤਰ੍ਹਾਂ ਵੀ ਇਹਨੇ ਕਿਹਾ ਵੀ ਇੱਦਾਂ ਦੇ ਬੰਦੇ ਹੁੰਦੇ ਚੀਜ਼ ਸਾਂਭ ਕੇ ਰੱਖਦੇ ਆ ਆਹੋ ਗੱਡੀ ਗੱਡੀ ਬੜੀ ਸਾਂਭੀ ਗੱਡੀ ਵੀ ਜਿਹੜੀ ਵੀ ਸਾਂਭੀ ਤੇ ਫੋਨ ਲਿਆ ਵੇਖੋ ਫੋਨ ਫਾਰਨ ਬਣਿਆ ਸਾਂਭਿਆ ਬਿਲਕੁਲ ਸਾਫ਼ ਸੁਭਾ ਬਿਲਕੁਲ ਸਾਫ਼ ਸੁਥਰਾ ਫੋਨ ਹੈ ਕੋਈ ਸਕ੍ਰੈਚ ਦਾ ਕਿ ਨਹੀਂ ਹੈਗਾ ਤੇ ਇਹੋ ਜਿਹਾ ਫੋਨ ਹੀ ਆਪਾਂ ਲੱਭਦੇ ਹਾਂ ਜੋ ਆਪਾਂ ਲੱਭ ਗਿਆ ਚਲੋ ਬਾਕੀ ਕੋਈ ਚੱਕਰ ਨਹੀਂ ਆ ਅਤੇ ਹੁਣ ਗੱਡੀ ਵਾਲਾ ਕੰਮ ਉਹ ਆਪਣਾ ਪੋਸਟਪੋਨ ਹੋ ਗਿਆ ਜੀ ਜਿਹੜਾ ਗੱਡੀ ਆਪਾਂ ਵੇਖਣਾ ਹੈ ਉਹ ਗੱਡੀ ਵਾਲਾ ਸ਼ਾਹ ਇੱਥੇ ਹੈਗਾ ਹੀ ਨਹੀਂ ਆ ਪਹਿਲਾਂ ਉਹਨੇ ਕਿਹਾ ਸੀ ਭਾਅ ਜੀ ਆ ਜਾਓ ਜਦੋਂ ਅਸੀਂ ਇੱਥੇ ਲੱਗ ਗਏ ਉਹਨਾਂ ਭਾਅ ਜੀ ਮੈਨੂੰ ਕੰਮ ਪੈ ਗਿਆ ਚੱਲ ਗਿਆ ਲੁਧਿਆਣੇ ਲੁਧਿਆਣਾ ਇੱਥੇ ਤੁਹਾਨੂੰ ਪਰ ਨੇੜੇ ਹੀ ਆ ਅਤੇ ਕੋਈ ਨਹੀਂ ਗੱਡੀ ਆਪਾਂ ਵੇਖਣੀ ਇੱਕ ਦਿਨ 'ਚ ਫਿਰ ਆਉਣਾ ਮੋਗਾ ਸਾਈਡ ਨੂੰ ਆਉਣਾ ਵਾ ਜਿੱਦਣ ਲੱਗਾ ਤੈਨੂੰ ਟੂਰ 'ਤੇ ਆਪਾਂ ਵੇਖ ਲਾਂਗੇ ਮਾਹੌਲ ਚੱਲ ਕੇ ਹੀ ਬਣਦਾ ਵਾ ਬਾਕੀ ਕੋਈ ਚੱਕਰ ਨਹੀਂ ਆ ਆ ਜਾਓ ਕਰਦੇ ਗੱਲਬਾਤ ਆਪਾਂ ਟਾਈਮ ਨਾਲ ਫ੍ਰੀ ਹੋ ਗਏ ਸਾਰਾ ਕੰਮ ਮੈਂ ਤਾਂ ਆਪਣਾ ਡਨ ਆ ਹੁਣ ਆਪਾਂ ਘਰੇ ਜਾ ਰਹੇ ਹਾਂ ਅਤੇ ਰਸਤੇ ਜੇ ਕੋਈ ਚੀਜ਼ ਹੋਈ ਮਾਹੌਲ ਚੱਲ ਤੁਹਾਨੂੰ ਦਿਖਾ ਦਾਂਗੇ ਨਹੀਂ ਤਾਂ ਫਿਰ ਓਕੇ ਬਾਏ ਵਲੌਗ ਨੂੰ ਐਂਡ ਕਰਦਾ ਘਰੇ ਜਾਣ ਤੋਂ ਪਹਿਲਾਂ ਆ ਜਾਓ ਦੇਖਦੇ ਮਾਹੌਲ ਚੱਲ ਕੇ ਹੀ ਬਣਦਾ ਅਤੇ ਪਹੁੰਚ ਕੇ ਆਪਾਂ ਭਿੱਖੀ ਵਿੰਡ ਆਪਣੇ ਸ਼ਹਿਰ ਅਤੇ ਵਲੌਗ ਨੂੰ ਕਰਨ ਲੱਗਿਆ ਇੱਥੇ ਖਤਮ ਕਿਉਂਕਿ ਅੱਜ ਦਾ ਜਿਹੜਾ ਆਪਣਾ ਹੈਗਾ ਅਸੀਂ ਪੜ੍ਹਨਾ ਦਾ ਸਾਰਾ ਯੈਸ ਹੋ ਗਈ ਯੈਸ ਹੋ ਗਈ ਕੰਮ ਡਨ ਹੋ ਗਿਆ ਵਲੌਗ ਖਤਮ ਹੋ ਗਿਆ ਬੱਲੇ ਸ਼ਾਹ ਯਾਰ ਲੋਕਾਂ ਦਾ ਬਹੁਤਾ ਔਖਾ ਯਾਰ ਪਤਾ ਨਹੀਂ ਕਿੱਧਰੋਂ ਕਿੱਧਰੋਂ ਸੰਦ ਲਿਆ ਕੇ ਵਾੜਨ ਦੇ ਅਤੇ ਵਲੌਗ ਨੂੰ ਕਰਨ ਲੱਗਿਆ ਅਤੇ ਮੈਂ ਖਤਮ ਅਤੇ ਇੱਕ ਮੈਂ ਗੱਲ ਸਾਰਿਆਂ ਜ਼ਰੂਰੀ ਕਹਿਣੀ ਹੈ ਵੀ ਜੇ ਕਿਸੇ ਵੀਰ ਦੀ ਨਿਗਾਹ 'ਚ ਕੋਈ ਗੱਡੀ ਫੋਰਚੂਨਰ ਜਾਂ ਕੋਈ 18-19-20 ਮਾਡਲ ਸਕਾਰਪੀਓ ਹੋਵੇ ਅਤੇ ਮੈਨੂੰ ਨੀਚੇ ਕਮੈਂਟ ਜਾਂ ਮੈਨੂੰ ਇਸ ਤਰ੍ਹਾਂ DM ਜ਼ਰੂਰ ਕਰਿਓ ਫੋਰਚੂਨਰ ਹੋਵੇ ਅਤੇ 14-15 ਮਾਡਲ ਹੋਵੇ ਅਤੇ ਵੈਸੇ ਤਾਂ ਸਕਾਰਪੀਓ ਹੋਵੇ ਅਤੇ 18-19-20 ਤਿੰਨਾਂ 'ਚ ਕੋਈ ਮਾਡਲ ਹੋਵੇ ਅਤੇ ਜ਼ਰੂਰ ਮੈਨੂੰ ਕਮੈਂਟ ਜਾਂ DM ਕਰਿਓ ਜਿਹਦੇ ਕੋਈ ਵਿਆਹ ਅਤੇ ਥੋੜ੍ਹੇ ਦਿਨਾਂ 'ਚ ਆਪਾਂ ਫਿਰ ਗੱਡੀ ਵੇਖ ਕੇ ਸਾਈਜ਼ ਸੂਈ ਕਰ ਲੈਣੀ ਆਪਾਂ ਸਾਰੀ ਤਾਂ ਲੈਣੀ ਆਪਾਂ ਨਿਊ ਈਅਰ 'ਚ ਆ ਅਤੇ ਮੇਰੇ ਵੀਰ ਇੰਨਾ ਕੁ ਮੇਰਾ ਜ਼ਰੂਰ ਹੈਲਪ ਕਰਿਓ ਜੇ ਕਿਸੇ ਦਿਨ ਨੋ ਅਨਨੋਨ 'ਚ ਗੱਡੀ ਹੈਗੀ ਅਤੇ ਫੋਰਚੂਨਰ ਅਤੇ ਸਕਾਰਪੀਓ ਦੋਵਾਂ ਗੱਡੀਆਂ ਜਿਹੜੀ ਹੋਏ ਅਤੇ ਮੈਨੂੰ ਜ਼ਰੂਰ ਚੰਗਾ ਦੱਸਿਓ ਮੇਰੇ ਭਰਾ ਯਾਰ ਬਾਕੀ ਮਿਲਦੇ ਕੱਲ੍ਹ ਵਾਲੇ ਵਲੌਗ 'ਚ ਕੱਲ੍ਹ ਨੂੰ ਆਪਾਂ ਕੁਛ ਸਪੈਸ਼ਲ ਕਰਨ ਲੱਗੇ ਹਾਂ ਕੱਲ੍ਹ ਨੂੰ ਗੁੱਲੀ ਨੂੰ ਆਪਾਂ ਤਿਆਰ ਕੀਤਾ ਵਾ ਕੱਲ੍ਹ ਵਾਲਾ ਵਲੌਗ ਥੋੜ੍ਹਾ ਸਪੈਸ਼ਲ ਹੋਊਗਾ ਅਤੇ ਇੱਦਾਂ ਹੀ ਜੁੜੇ ਰਹੋ ਨਾਲ ਅਤੇ ਵਲੌਗ ਨੂੰ ਪਿਆਰ ਕਰਦੇ ਰਹੋ ਮਿਲਦੇ ਹਾਂ ਕੱਲ੍ਹ ਨੂੰ ਟਿਲ ਦਿਨ ਬਾਏ ਬਾਏ ਟੇਕ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਇੱਦਾਂ ਹੀ ਵਲੌਗਾਂ ਨੂੰ ਪਿਆਰ ਕਮੈਂਟ ਜ਼ਰੂਰ ਚੰਗਾ ਕਰਿਓ ਚੇਤੇ ਨਾਲ ਮੇਰੇ ਵੀਰ ਸਾਰੇ ਜਣੇ ਇਹ ਚੀਜ਼ ਜਿਹੜੀ ਮੈਂ ਕਹੀ ਆ ਅਤੇ ਓਕੇ ਸਾਰਿਆਂ ਨੂੰ ਲਵ ਯੂ ਬਾਏ ਬਾਏ ਸਤਿ ਸ਼੍ਰੀ ਅਕਾਲ